पाजी ब्रश कर गई। अच्छा उन्होंने टेबल पे बिठाता ओ बकवास का बड़ा है रजाई से रोड जाएगी चाह। हेलो हाँ दे जे तुसी चाह पी लग गया फिर मुंह चोंदा लगदा तड़ा नहीं पीना जा इन टाचा मार मार उठाओ। सत श्री अकाल जी सारे नू वेलकम जी तुहाडे चैनल ते सवेरे सवेरे उठे हाँ तो सारे जने चाह पीन लगे हाँ फतेह कैमरा मेरी साइड ते आधे एक सुते मस्ती चलन डी आ रात नू किते पता नहीं हुंदा कोई सौंदे किते ते सवेरे उठाई दा किते पता ही नहीं भी सारे बच्चे कट्ठे होए आ रौनक बड़ी लगी आ ते सौंदा कोई किते ज़्यादा सारे नू इत्थे हुंदा कि ऐसे रूम च सौणा आ सारे जने इत्थे ही पालदे आ पता नहीं क्यों नींद सारे नू इत्थे ही आउंदी वधिया। अच्छा वो बैठते पहले दिन तो फिर पहले बैठते सावल सावर राव नू टॉर्च मार के उठाउण डिया साढ़े सारे नू ते वो चंगा रहा शार जने पी भी ली चाह उत्थे चाह दुध आज रजाई वाली चाह रजाई वाली चाह मैं जो मजा रजाई च बह के चाह पींदा ना ਉਹ ਟੇਬਲ ਤੇ ਬਹਿ ਕੇ ਪੀਂਦਾ ਨਹੀਂ ਆ ਸੱਜੂ ਦਾ ਸਵਾਇਰ ਆ ਬਸ ਨਾ ਬਲਕਦਾ ਬੁਖਾਰੇ ਉਹ ਨੋ ਪਤਾ ਪੁੱਤ ਚਾਹ ਪੀ ਲਾ ਆਪਣੀ ਇਸ ਤਰ੍ਹਾਂ ਨਾ ਕਰ ਹਲੋ ਅਜੇ ਅੱਧੇ ਬੰਦੇ ਉੱਠਣ ਵਾਲੇ ਆ ਓਏ ਨਾ ਨਾ ਫਤੇ ਵਰੁਣ ਸਾਵਲ ਆ ਪੀਓ ਸਾਨੂੰ ਤੁਸੀਂ ਕਿਹਦੇ ਨਾਲ ਪੀ ਲਈ ਨਿਹੰਗ ਨਾ ਅੱਛਾ ਨਹੀਂ ਸਵੇਰੇ ਉੱਠਦੇ ਮੈਂ ਗਈ ਹਾਂ ਅੱਛਾ ਨਹੀਂ ਮੈਨੂੰ ਪੁੱਛਣ ਡਈ ਤੇ ਮੈਂ ਕਿਹਾ ਚਲੋ ਇਕੱਠੇ ਮੈਨੂੰ ਇਹ ਕਿ ਨਹੀਂ ਬਣਾਉਣੀ ਅੱਛਾ ਪੀ ਲਓ ਫਿਰ ਦੁਬਾਰਾ ਬਾਪੂ ਦੇ ਦਰਵਾਜ਼ੇ ਨੂੰ ਸਿੱਟਾ ਲਾਇਆ ਜਾਂ ਬਿੱਲੀ ਤਾੜੀ ਹੁੰਦੀ ਹੈ ਨਹੀਂ ਕਹਿੰਦੇ ਬਿੱਲੀ ਆ ਜਾਂਦੀ ਆ ਮੈਂ ਵੀ ਕੱਲ੍ਹ ਵੇਖਿਆ ਮੈਂ ਪਾਪਾ ਜੀ ਦੇ ਅੰਦਰ ਹੈ ਤੇ ਬਾਹਰ ਉਹ ਇੱਟਾਂ ਲਾਇਆ ਇਹ ਕੀ ਹਿਸਾਬ ਕਿਤਾਬ ਆ ਕਹਿੰਦੇ ਬਿੱਲੀ ਵੱਢ ਜਾਂਦੀ ਆ ਬਾਪੂ ਦਾ ਦੁੱਧ ਪੀ ਜਾਣਾ ਬਿੱਲੀ ਵੱਢ ਜਾਂਦੀ ਫਤਿਹ ਮੱਝ ਨੂੰ ਬ੍ਰੇਕਫਾਸਟ ਕਰਾਤਾ ਕੀ ਕੀ ਖਵਾਇਆ ਗੋਭੀ ਅੱਛਾ ਹੋਰ ਗੋਭੀ ਦੇ ਫੁੱਲ ਹੀ ਖਵਾਏ ਗੋਭੀ ਖਵਾਏ ਜੇ ਕਿ ਉਹਦੇ ਪੱਤੇ ਅੱਛਾ ਗੋਭੀ ਆਪਣੇ ਨਹੀਂ ਲੈਂਦੀ ਵੈਸੇ ਤੁਹਾਨੂੰ ਪਤਾ ਆਉਂਦੇ ਕਿ ਗੋਭੀ ਨਹੀਂ ਚੰਗੀ ਉਹਦੇ ਜਿਹੜੇ ਪੱਤੇ ਉਹ ਜ਼ਿਆਦਾ ਵਧੀਆ ਵਧੀਆ ਫੂਡ ਜਿਹੜਾ ਉਹ ਤੁਸੀਂ ਮੱਝ ਨੂੰ ਦੇ ਆਏ ਜੇ ਨਹੀਂ ਹਾਂਜੀ ਆਏ ਕਿੱਥੋਂ ਕੀ ਹੋਇਆ ਕੀ ਹੋਇਆ ਨਹੀਂ ਮੈਂ ਨਹੀਂ ਮਰਨ ਤੱਕ ਦੇ ਪਲਾਨ ਕਰ ਆਏ ਜੇ ਸ਼ਾਂਤ ਦੇ ਥੱਲੇ ਹੀ ਇਹਦੇ
ਗੁਰਤੇਗ ਸੁੱਤਾ ਰੈਸਟ ਕਰਨ ਨੀ ਦੇਣੀ ਘਰ ਤੇ ਲੱਗਦਾ ਆ ਉੱਠਦੇ ਲੜਾਈ ਬਸ ਸਾਰਾ ਦਿਨ ਸਾਰਾ ਦਿਨ ਇਹੀ ਕੁਝ ਚੱਲਦਾ ਆ ਉਹ ਤਾਂ ਉਹਨੂੰ ਓਨ ਕਰਨਾ ਟੂਟੀ ਖੋਲੀ ਤੇ ਨਾਲ ਹੀ ਪਾਣੀ ਗਰਮ ਸ਼ਾਬਾਸ਼ ਤੂੰ ਸਵੇਰੇ ਸਵੇਰੇ ਲੱਗ ਜਾ ਮੈਂ ਵੀ ਸੋਚਣ ਡੀ ਕਿ ਤੂੰ ਕਿਉਂ ਨੀ ਇੱਥੇ ਬਾਕੀਆਂ ਦੇ ਵਿੱਚ ਆਇਆ ਹੱਦ ਹੋ ਗਈ ਤੇਰੇ ਵਾਲੀ ਫੋਨ ਕਿਹਨੇ ਦਿੱਤਾ ਸਵੇਰ ਸਵੇਰ ਤੈਨੂੰ ਵੈਰੀ ਬੈਡ ਤੇ ਆ ਚੰਗੀ ਗੱਲ ਨਹੀਂ ਆ ਸਵੇਰੇ ਸਵੇਰੇ ਫੋਨ ਕਿਸੇ ਨੇ ਨਹੀਂ ਦੇਖਿਆ ਅਸੀਂ ਚਾਹ ਹੀ ਪੀਤੀ ਸਾਰਿਆਂ ਨੇ ਕੁਛ ਨਹੀਂ ਕੀਤਾ ਅਸੀਂ ਕਿਸੇ ਨੇ ਨਹੀਂ ਦੇਖਿਆ ਛੱਡ ਦੇ ਫੋਨ ਬੰਦ ਕਰਦੇ ਬੰਦ ਇਹ ਨਹੀਂ ਕੋਈ ਵੀ ਕਾਬੂ ਆਉਂਦਾ ਪੀਣੀ ਇਹਦਾ ਮਤਲਬ ਤੇਰਾ ਨਾਂ ਪੀਣੀ ਆ ਫਿਰ ਹੈਨਾ ਹਾਂ ਕੀ ਆ ਪਤਾ ਨੀ ਠੀਕ ਹੈ ਪੀਣੀ ਆਏ ਪੀਣੀ ਸ਼ੈਤਾਨ ਕੰਮ ਆ ਹੁਣ ਇੱਕ ਦੂਜੇ ਨੂੰ ਮਾਰ ਕੇ ਫੇਰ ਹੀ ਸਾਹ ਲੈਣਾ ਹੁਣ ਤੁਸੀਂ ਬੜਾ ਲੜਦੇ ਪਰ ਲੜਦੇ ਵੀ ਆ ਪਰ ਇੱਕ ਦੂਜੇ ਤੋਂ ਫੈਮਲੀ ਜੇ ਠੀਕ ਆ ਫਿਰ ਨਾ ਬਾਹਰ ਹੀ ਅਜੇ ਆ ਖਵਾ ਗਿਆ ਚਲੋ ਫਿਰ ਇੱਧਰ ਆਓ ਨਾ ਬਾਹਰ ਚਲੋ ਇਹ ਚੱਲੇ ਆ ਜੀ ਪਾਰਟੀ ਤੇ ਹੁਣ ਅੱਧੇ ਮੈਂਬਰ ਚੱਲੇ ਅੱਧੇ ਘਰ ਹੀ ਆ ਕਿਆ ਬਾਤ ਹੈ ਚਲੋ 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 ਗੁਰਤੇਗ ਹੁਣੀ ਇੱਥੇ ਚਲੋ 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 ਸ਼ਾਨ ਬੈਠੋ ਗੱਡੀ 'ਚ ਪਾਪਾ ਬੈਠੇ ਆ ਉਹਨਾਂ ਨੇ ਕਹਿਣਾ ਇਹ ਨਿਕਲਦੇ ਨਹੀਂ ਬਾਹਰ ਉਹ ਵੇਖ ਲਾ ਕਿਉਂ ਨਹੀਂ ਪਾਉਣੀ ਪਾ ਲਓ ਪੁੱਤ ਓਕੇ ਜੀ ਸਤਿ ਸ਼੍ਰੀ ਅਕਾਲ ਜੀ ਬਾਏ ਬਾਏ ਚਲੋ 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 ਉਹ ਦੋ ਮੈਂਬਰ ਆਏ ਨਹੀਂ ਅਜੇ ਬਾਏ ਕਿਹੜੀ ਵਾਲੀ ਹਾਂਜੀ ਦਿੰਨੀ ਆ ਪੁੱਤ ਹੁਣ ਇਹਨਾਂ ਨੇ ਬਹਿਣ ਲੱਗਿਆ ਫੇਰ ਲੜਨਾ ਅਜੇ ਹਾਂਜੀ ਪੁੱਤ ਹਾਂਜੀ ਕੀ ਹੋਇਆ ਸਭ ਨੂੰ ਆਪਣੀ ਆਪਣੀ ਸਭ ਨੂੰ ਆਪਣੀ ਐਨਕ ਦੀ ਪਈ ਮੇਰੀ ਐਨਕ ਬਾਏ ਬਾਏ ਉਹੀ ਰੋਡ ਤੇ ਜਾਣਾ ਆ ਡੇਰਾ ਰੋਡ ਤੇ ਬਾਈਪਾਸ ਤੋਂ ਬਾਏ ਬੱਚਾ ਪਾਰਟੀ ਤੁਹਾਨੂੰ ਉਦਾਂ ਦੱਸ ਦੇਣਾ ਉਹਨੂੰ ਹੈਪੀ ਕੀ ਕੀ ਕਹਿੰਦੇ ਕਹਿੰਦੇ ਕਿ ਕੁਝ ਖਾਣਾ ਮੇਰੇ ਲਈ ਪੈਕ ਕਰਵਾ ਲੈ
ਬਸ ਠੀਕ ਆ ਕਿੰਦਾ ਪਜਾਮਾ ਮੇਰਾ ਪਰ ਉਹ ਤੇਰਾ ਨਹੀਂ ਆ ਉਹਦਾ ਆ ਸਾਵਲ ਕਹਿੰਦਾ ਮੇਰੇ ਵਾਸਤੇ ਕੁਛ ਖਾਣ ਨੀ ਲਾਇਓ ਹਾਏ ਰੱਬਾ ਇਹਦਾ ਸੱਚੀ ਬੱਚੇ ਬੜੇ ਹੀ ਤੇਜ਼ ਆ ਸੱਚੀ ਚਲੋ ਜੀ ਇਹ ਸੀ ਅੱਜ ਅਜੀ ਹੁਣ ਆਪਾਂ ਫਰੀ ਫਰੂ ਹੋ ਕੇ ਹੁਣ ਅਸੀਂ ਸਿਰ ਸੁਰ ਸਾਵਲ ਨੇ ਨਹਾ ਲਿਆ ਵੈਸੇ ਸਾਰਿਆਂ ਨੇ ਸੁਰਵਾਉਣਾ ਆ ਅਤੇ ਚਲੋ ਚਾਰ ਪੰਜ ਮੈਂਬਰ ਚਲੇ ਗਏ ਆ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ ਤਾਂ ਤਕਲੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ